जिसका नाम है यूसुफ अलैहिस्सलाम। आप जड़े वेले कैद विच गए ना जी, सुलेखा ने कैद विच सटवाया ते आप गए ते 4000 कैदी हा उस जेल च। उन्हें जदन वेखिया ना यूसुफ नू इन करके बह गए। पुलिस वाला संतरी आया, उन्हें आके खाना तो खाओ, उन्हें आके लोड़ ही नहीं, उन्हें आके चलो पानी पी लो, आदे लोन ही नहीं। जदन ये जो आ गया है बस ये ही गुजारा कर ले। सा 4000 कैदियों विचों फजल हुसैन शाह साहब एक बड़ा मकरूह किस्म का बदबख्त आ, जिथे फुल होने उत्थे कंडे तो होने ना, उन्हें कोनी मार के क्या उन्हें के ले है तो सोना ना, फिर कुछ हो गया हो सी जदी वजह नाल एक कैद हो गया है, कुछ हो गया हो सी, जवान है ना नाले सोना भी है ना, कुछ हो गया हो सी। यूसुफ नबी दी आखी चो आंसू आ गए, फरमाया खबरदार बाद में बात ना करना, क्या पे याद है सोना है कुछ हो गया हो सी, तेनू पता ही नहीं अल्लाह ने मैनू उत्तो भी सोना बनाया है, मैनू विचो भी सोना बनाया है। ये तो यूसुफ है, ये तो यूसुफ है, ये तो यूसुफ है। मैं तो यूसुफ दे यूसुफ का जिक्र पिया कर दा, इवें चौक च खलोता है मेरा नबी। आपने पहला जुमला फरमाया ए इबादुल्लाह, ये माना है अल्लाह की इबादत करो। उन्हें आख्या क्या पे याद हो, फरमाया ए इबादुल्लाह। उन्हें आख्या जी, फिर फरमाया ए इबादुल्लाह। चौथी दफा जड़े वेले मेरे नबी फरमाया ना ए इबादुल्लाह, उन्हें विचों एक बदबख्त बोल के आद वेदे क्या हो तुहाडे बूतां नू, ये तो छड़वा रहे है, इनू पत्थर मारो। जड़े बर्दाश्त कर गए हो ना, पता नहीं किवें बर्दाश्त कर गए हो, नबी है साड़ा बाबा, जड़े भावें बुजुर्ग ही बैठो ना, तुहाडा भी बाबा है मेरा नबी, मेरा भी बाबा है। क्यों? साड़ा रूहानी बाबा है। अम्मा ऐसा साड़ी माँ, अम्मा खतीजा साड़ी माँ, जदन ए मावा है ता नबी बाबा होया ना, ते फिर तेरे पिऊ दे बारे विच मैं आखा बल कसर मार खा रहा है, तू ता ते पैरां विच तेरे जुत्ती ना होवे, ते मैं जहरा दे बाबे दे बारे विच आखा तेरी अख भी ना वसे, तेरा दिल भी ना रोवे, तू किहड़े खाते दा पुत्तर है। तू किहड़े खाते दा है? लजपाल नबी जड़े वेले चौथी दफा आखे आए, ओ आदाए इनू पत्थर मारो। रूप वाला ले ओ नबी दे नौकरो, हर पासो पत्थर लगन, पत्थर मारा मारण वाले हजारां ते मार खावण वाला इको मेरा सोहना मुहम्मद। एक दिन नहीं, दो दिन नहीं, तीन दिन नहीं, ओ चिटियां दाणियां लो, उस नाल प्यार करो, पोते तुहानू छड़ जांदे न, पुत्तर छड़ जांदे न, आमना दा लाल तक कब्र च आके वी आदा है, हटो ए मेरा उम्मतीए, ओदे नाल वफा करन सिखो मेरे छोटे बच्चो। उन्हां आखिया मारो, ओए ताइफ दे हजारां बदबख्त कट्ठे हो गए, भाई शारक मैं नहीं पढ़ सकदा, कित्थों पत्थर आंदा है, कित्थों कंकर आंदा है, ताइफ दे छोटे छोटे बच्चे भी झोलियां विच पत्थर पा लैंदे नबी अगे अगे ओ पिछे पिछे, मैं इतना पढ़े आए, और ताइफ दियां औरतां छत्तां ते चढ़ के आदियां निनू कड्डो, सानू बुत्तां तो छुड़ावण आ गया है, दरवाजे बंद कर देन, साढ़े घर विच कदम ना रखी, कोई याद आए साढ़े दरवाजे दे सामने ना, कोई याद आए साड़ी गली विच ना। इस इलाके आले हो 15 दिन गुजर गए, नबी टाइम ते याद आए मेरा अल्लाह एक,
ਇਹ ਹੈ ਨਜ਼ੀਰਾ ਡਰਾਵਣ ਵਾਲਾ ਮੇਰਾ ਨਬੀ। ਚਿਹਰੇ ਵੇਲੇ 15 ਦਿਨ ਗੁਜ਼ਰੇ ਨੀ ਸ਼ੌਕਤ ਮੀਆਂ, 16ਵੇਂ ਦਿਨ ਮੇਰਾ ਨਬੀ ਤਾਇਫ ਦੇ ਚੌਕ 'ਚ ਖੜਾ ਹੋਇਆ। ਸਾਦਾ ਤੇ ਕਿਰਾਮ ਜਿਹੜੇ ਤੁਹਾਡੇ ਹੱਥ ਚੁਮੀਜ ਰਹਿਣ, ਇਹ ਮਿਹਨਤ ਹੈ ਤੁਹਾਡੇ ਨਾਨੇ ਮੁਹੰਮਦ ਕਰੀਮ ਦੀ। ਤਾਇਫ ਦੇ ਚੌਕ 'ਚ 16ਵੇਂ ਦਿਨ ਮੇਰਾ ਨਬੀ ਆਇਆ। ਉਹਨਾਂ ਆਪਸ ਦੀ ਤਫਾਕ ਚ ਕੀਤਾ, ਇਵੇਂ ਨਹੀਂ ਜਾਂਦਾ, ਮਿਲ ਕੇ ਹਮਲਾ ਕਰੋ। 3000 ਬਦਬਖਤ ਇਕੱਠੇ ਹੋ ਗਏ, 3 ਸਰਦਾਰ ਵੀ ਨਾਲ ਹਨ। ਤਾਇਫ ਦੇ ਚੌਕ 'ਚ ਨਬੀ ਖਲੋਤਾ ਏ, 1 ਸਰਦਾਰ 1000 ਬੰਦੇ ਨੂੰ ਇੱਡੋ ਲੈ ਕੇ ਆਇਆ, 1000 ਇੱਡੋ ਲੈ ਕੇ ਆਇਆ, 1000 ਬਦਬਖਤ ਉੱਡੋ ਆਇਆ। ਆ ਹੱਸਣ ਦੀ ਗੱਲ ਏ ਤਾਂ ਰਲ ਕੇ ਹੱਸ ਲੈ, ਸੋਚਣ ਦੀ ਗੱਲ ਏ ਤਾਂ ਸੋਚ। 3000 ਬੰਦਾ ਏ, ਮੇਰਾ ਨਬੀ ਚੌਕ 'ਚ ਖਲੋਤਾ ਏ, ਨਾ ਸਪੀਕਰ, ਨਾ ਸਾਊਂਡ, ਨਾ ਹੱਟੋ, ਨਾ ਬੱਚੋ, ਨਾ ਨਦਰਾਨੇ, ਨਾ ਨਿਆਜ਼ਾਂ, ਕੋਈ ਬੋਲਣ ਵਾਲਾ ਨਹੀਂ। ਮੇਰਾ ਨਬੀ ਸਰ ਝੁਕਾ ਕੇ ਆਦਾ ਏ, ਅੱਲਾ ਇੱਕੇ। ਅੱਲਾ ਇੱਕੇ ਨਬੀ ਜਲੇ ਵੇਲੇ ਗੱਲ ਕੀਤੀ ਏ, ਅਫਲਾ ਯਨਜ਼ਰੂਨ ਇਲਲ ਇਬਲ ਕੈਫ ਖੁਲਕਤ। ਓਏ ਤਾਇਫ ਵਾਲੋ, ਦੇਖੋ ਅੱਲਾ ਨੇ ਊਂਠ ਕੈਸੇ ਬਣਾਏ। ਅਫਲਾ ਯਨਜ਼ਰੂਨ ਇਲਲ ਇਬਲ ਕੈਫ ਖੁਲਕਤ ਵਾ ਇਲਸ ਸਮਾਏ ਕੈਫ ਰਫਿਅਤ। ਆਪਨੇ ਫਰਮਾਇਆ, ਵੇਖੋ ਅੱਲਾ ਆਸਮਾਨ ਕਿਵੇਂ ਬਣਾਇਆ, ਵਾ ਇਲਲ ਜਿਬਾਲ ਕੈਫ ਨੁਸਬਤ। ਓ ਤਾਇਫ ਵਾਲੇ, ਦੇਖੋ ਤਾਇਫ ਦੇ ਪਹਾੜ ਅੱਲਾ ਕਿਵੇਂ ਬਣਾਏ, ਵਾ ਇਲਲ ਅਰਦ ਕੈਫ ਸੁਤਹਤ। ਦੇਖੋ ਮੇਰੇ ਅੱਲਾ ਨੇ ਜ਼ਮੀਨ ਕਿਵੇਂ ਵਿਛਾਈ। ਉਹ ਮੀਆਂ, ਉਹਨਾਂ ਨੇ ਵਾਹ ਵਾਹ ਕਰਨ ਦੀ ਬਜਾਏ, ਜਿਹੜਾ ਇੱਦੋ ਸਰਦਾਰ ਖੜਾ, ਹਾ ਭਾਈ ਸ਼ਾਰਿਕ ਕਿਵੇਂ ਪੜ੍ਹਾਂ, ਉਹਨੇ ਮੇਰੇ ਨਬੀ ਦਾ ਸੱਜਾ ਬਾਜ਼ੂ ਪਕੜਿਆ, ਪਕੜ ਕੇ ਖਿੱਚਿਆ। ਤੁਸੀਂ ਦਰਦ ਵਿੱਚ ਸੁਣ ਰਹੇ ਹੋ, ਅੱਲਾ ਇਹ ਦਰਦ ਸਲਾਮਤ ਰੱਖੀ, ਇਹੋ ਦਰਦ ਹੀ ਤਾਂ ਕੰਮ ਦਿੰਦਾ ਹੈ। ਉਹਨੇ ਇਹ ਬਾਜ਼ੂ ਖਿੱਚਿਆ, ਜਿਹੜਾ ਬਦਬਖਤ ਇੱਦੋ ਖਲੋਤਾ ਹਾ, ਉਹਨੇ ਮੇਰੇ ਨਬੀ ਦਾ ਇਹ ਬਾਜ਼ੂ ਖਿੱਚਿਆ। ਨਯਰ ਬੇਟਾ, ਇਟਲੀ ਵਿੱਚੋਂ ਆਇਆ, ਸੁਣ ਲਿਆ, ਇੱਥੇ ਆ ਗਈਆਂ ਹੈ ਮੇਰਾ ਬੱਚਾ। ਇਹ ਹੈ ਨਬੀ ਦੀ ਮਿਹਨਤ, ਇੱਕ ਇੱਦੋ ਖਿੱਚਦਾ ਹੈ, ਇੱਕ ਇੱਦੋ ਖਿੱਚਦਾ ਹੈ। ਇੱਕ ਬਦਬਖਤ ਜਿਹੜਾ ਪਿੱਛੋਂ ਖੜਾ, ਤੇਰੀ ਜਵਾਨੀ ਹੋਵੇ, ਉਸ ਜ਼ਾਲਿਮ ਨੇ ਮੇਰੇ ਨਬੀ ਨੂੰ ਇਵੇਂ ਧੱਕਾ ਜੋ ਦਿੱਤਾ ਹੈ, ਮੇਰੇ ਨਬੀ ਦਾ ਪਹਿਲੇ ਸੀਨਾ ਪੱਥਰੀਲੀ ਜ਼ਮੀਨ 'ਤੇ ਲੱਗਾ ਹੈ, ਫਿਰ ਪੱਥਰ 'ਤੇ ਮੇਰੇ ਨਬੀ ਦਾ ਮੱਥਾ ਲੱਗਾ ਹੈ, ਖੂਨ ਨਿਕਲਣ ਪੈ ਗਿਆ। ਨਬੀ ਦਾ ਮੱਥੇ ਤੋਂ ਖੂਨ ਨਿਕਲਿਆ ਹੈ, ਜ਼ਮੀਨ ਕਾਂਪਣੇ ਲੱਗੀ, ਫਰਿਸ਼ਤੇ ਰੋਣੇ ਲੱਗੇ, ਹੂਰੇ ਆਹੋ ਬਕਾ ਕਰਨੇ ਲੱਗੀ। ਪਹਿਲਾ ਫਰਿਸ਼ਤਾ ਆਇਆ ਦੇ, ਯਾ ਰਸੂਲ ਅੱਲਾ ਇਜਾਜ਼ਤ ਦੇ, ਅੱਜ 16 ਦਿਨ ਹੋ ਗਏ, ਇਹਨਾਂ ਤੇਰੇ ਤੋਂ ਪਾਣੀ ਦਾ ਨਹੀਂ ਪੁੱਛਿਆ, ਤੂੰ 3 ਖਜੂਰ ਖਾ ਕੇ ਗੁਜ਼ਾਰੇ ਕਰਦਾ ਹੈ ਜ਼ਹਰਾ ਦਾ ਬਾਬਾ, ਸਾਨੂੰ ਇਜਾਜ਼ਤ ਦੇ। ਮੈਂ ਫਰਿਸ਼ਤਾ ਹਾਂ, ਮੈਂ ਦੋਵੇਂ ਪਹਾੜ ਤਾਇਫ ਦੇ ਮਿਲਾ ਕੇ ਇਹਨਾਂ ਨੂੰ ਮਸਲ ਕੇ ਰੱਖ ਦੇਵਾਂ। ਨਬੀ ਫਰਮੈਂਦੇ ਨੇ, ਤੂੰ ਹਟ ਜਾ। ਹੌਸਲਾ ਹੌਸਲਾ, ਮੈਂ ਕੋਈ ਸ਼ਹਾਦਤ ਨਹੀਂ ਪੜ੍ਹ ਰਿਹਾ, ਤੂੰ ਹਟ ਜਾ। ਦੂਸਰਾ ਫਰਿਸ਼ਤਾ ਆਇਆ ਦੇ, ਇਜਾਜ਼ਤ ਦੇ, ਯਾ ਰਸੂਲ ਅੱਲਾ ਮੈਂ ਪਾਣੀ ਵਾਲਾ ਫਰਿਸ਼ਤਾ ਹਾਂ, ਮੈਂ ਇਹਨਾਂ ਨੂੰ ਪਾਣੀ ਵਿੱਚ ਗਰਕ ਕਰ ਦੇਵਾਂ, ਜਿਵੇਂ ਨੂਹ ਦੇ ਜ਼ਮਾਨੇ ਦੀ ਲੋਕ ਮਰ ਮੁੱਕ ਗਏ, ਮੈਂ ਇਹਨਾਂ ਜਾਂ ਨਸਲਾਂ ਮੁਕਾ ਦੇਵਾਂ। ਹੁਕਮ ਕਰ, ਨਬੀ ਫਰਮੈਂਦਾ ਹੈ ਤੂੰ ਵੀ ਹਟ ਜਾ। ਤੀਸਰਾ ਫਰਿਸ਼ਤਾ ਹੈ ਅਦੇ, ਯਾ ਰਸੂਲ ਅੱਲਾ ਇਜਾਜ਼ਤ ਦੇ
मैं इना ते अग सट्टा ए जल के खाक हो जावे, इना तेरे नाल चंगा सलूक नहीं कीता। नबी फरमेंदे तू भी हट जा। त्रिए हट गए नबी लौलुहान, चकवा लाले ओ दुख ताई हो है। जलसे करें दे ओ नबी दा हुक्म नहीं वे मने दे। ए मेरे हाथ बन्ने वेखो नबी मारा खादिया। इस वास्ते मारा नहीं खादिया के चक ए लोग मसीता वीरान कर देवेन। ओ नबी दा प्यारा हुसैन खंजर दे हेठ नमाज पिया पड़दा है। जालिमा तै मस्जिद च कदम नहीं रखिया। अली दी नस्ल रुल गई, दुध पीवण वाले बच्चे भी नेजे दी भीट चढ़ गए। इस वास्ते नहीं चढ़े के तू कुत्ते दियां कुश्तियां करवा के ढोलका बजाओ। ओ जालिमा जन्नत कीवे जासे, उस ज़ैनब तो पूछ जदी कतार वीरां दी टुर गई। जदी कतार भीरामा दी टुर गई, उस नबी दी आल तो पुछ जड़े पिया से शहीद हो गए। अज सुनियो मसीता वीरान कीती बैठे हो, हुक्के नु तेरा दादा ढाई घंटे देंदा है। ओ मसीत च लत नहीं रखेंदा, तेरा प्यू गोल्ड लीफ मारवन गोल्ड डेड रेड एंड वाइट नु वी सिगरेटा पींदा है। हर सिगरेट ते पांच मिनट लांदा है, एक घंटा चाली मिनट ओ लेंदा है। ओ मसीत च नहीं आंदा, रही तई कसर तय कर दिती है। तू मोबाइल विच 8 GB दे कार्ड पा के गंदियां फिल्मा वेख के समदाए जालिमा। फिर दस तू किवे जन्नत जासे, कोई तरीका तो दसा मैनू। जन्नत सौखी होवे हा, बिलाल कोड़े ना खावे आ। अल्लाह तुहाडे अल्लाह तुहाडी मेहनत कबूल फरमावे। जन्नत सौखी होवे आ बाबा, जुनेरा मारा खा खा के अन्नी ना होवी आ। जन्नत सौखी होवे आ बीबी बीबी सफिया किबला बीबी सुमैया, दो उठा दे दरमियान दो हिस्से ना होवे ला। ओ जन्नत आसान होती बेटा तो हुसैन को अकबर बड़ा प्यारा था। कायनात बारा अकबर दे इकबाल ते उन्हें करबला विच सारा कुछ दे दिता। एक तुसी हो, एक जलसा करा के अपने आप नू फन्ने खां बणांदे हो। तुसी आखो गया सा वड्डा जलसा कराया, वो वड्डा तां हो सी जदन जहरा दा बाबा भी राजी हो सी, ते काबे दा काबा भी राजी हो सी। जापे और जड़े रोंदे बैठे हो, मैं थाई गल करन लगा तुहाडे वास्ते। तुहाडे आंसू आ रहे, घबराओ नहीं, ए आंसू नहीं, तुहाडे वास्ते निजात दा जरिया। मैं रिवायत पढ़ी है कि हशर दे मैदान विच एक टाइम ऐसा आसी जदन काबा भी टुर पोसी। भाई क्या बात है तुहाडी, क्या बात है, काबा भी टुर पोसी। एक काबा टुरसी ते काबे दा काबा अगे आ जासी। काबे का काबा अक्सी, काबा तुम कहां जा रहे हो? काबा अक्सी, या रसूलल्लाह अल्लाह ने मुझे हुक्म दिया है कि जिन्होंने तेरा तवाफ किया था उनकी सफारिश कर, जिन्होंने तेरा दीदार किया था उनकी सफारिश कर। रोप वाल दे गरीबो, नबी रोप उस लाड़ी करे। तुसा समझ गए हो ना जड़े रोंदे बैठे हो, नबी रोप उस जड़े गरीब रो रहे हो। बिल्कुल ना घबराओ, नबी रो पोसन। वो अर्ज करेगा या रसूलल्लाह मैं सफारिश तो तेरी उम्मत दी कर रहा, तुसी रोंदे क्यों हो? नबी फरमेसन रोता इसीलिए हूं, जिन्होंने तेरा तवाफ किया था तू उनकी सफारिश करेगा, जिन्होंने तेरा दीदार किया था तू उनकी सफारिश करेगा, ते जड़े मेरे गरीब उम्मती रह गए। ओ मैं सदके, ओ मैं सदके,
ਉਹ ਤੂੰ ਮੈਂ ਵੱਲ ਵੇਖ ਤਾਂ ਕਿ ਮੈਂ ਤੇਰੇ ਵੱਲ ਵੇਖ ਕੇ ਗੱਲ ਕਰਾਂ, ਉਹ ਤੇਰੇ ਬੱਚੇ ਜਿਵੇਂ ਨੂੰ ਛੁੱਪ ਕੇ ਰੋਵਣ ਵਾਲਾ ਮੇਰੇ ਵੱਲ ਵੇਖ। ਨਬੀ ਕੈਸੀ ਵਕਾਲਤ ਪਿਆ ਕਰਦਾ ਤੁਹਾਡੀ, ਨਬੀ ਫਰਮਾਉਂਦੇ ਨੇ ਅੱਛਾ ਜਿਹੜਾ ਤੇਰਾ ਦੀਦਾਰ ਕਰਦਾ ਉਹਦੀ ਸਿਫਾਰਿਸ਼ ਕਰਦੇ, ਜਿਹੜੇ ਮੇਰੇ ਗਰੀਬ ਰਹਿ ਗਏ ਜਿਨ੍ਹਾਂ ਦੀਆਂ ਬੇਟੀਆਂ ਹਨ, ਇੱਕ ਦੀ ਸ਼ਾਦੀ ਕਰਦੇ ਹਨ ਦੂਸਰੀ ਜਵਾਨ ਹੋ ਜਾਂਦੀ ਹੈ, ਕਈ ਐਸੇ ਮੇਰੇ ਗਰੀਬ ਉਮਤੀ ਹਨ ਜਿਨ੍ਹਾਂ ਦੀ ਸਵੇਰੇ ਦੀ ਰੋਟੀ ਹੁੰਦੀ ਹੈ ਸ਼ਾਮ ਦੀ ਨਾ ਹੁੰਦੀ ਹੈ, ਕਈ ਮੇਰੇ ਐਸੇ ਉਮਤੀ ਹਨ ਜਿਹੜੇ 20 ਦਿਨ ਬਾਅਦ ਤਨਖਾਹਾਂ ਮੁੱਕ ਵੇਂਦੀਆਂ ਹਨ, 10 ਦਿਨ ਉਧਾਰ ਲੈਂਦੇ ਹਨ। ਉਹਨਾਂ ਦੇ ਦਿਲ ਵਿੱਚ ਵੀ ਆ, ਉਹ ਵੀ ਆਉਂਦੇ ਹਨ ਅੱਜ ਹੀ ਈਦ ਦੀ ਨਿਵਾਰ ਮੈਂ ਮਦੀਨੇ ਹੋਵਾਂ, ਉਹ ਵੀ ਆਉਂਦੇ ਹਨ ਇਸੀ ਹੀ ਆਸ ਤੇ ਮੇਰਾ ਗੁਜ਼ਾਰਾ ਯਾ ਰਸੂਲ ਅੱਲਾ, ਉਹਨਾਂ ਦਾ ਕੀ ਬਣੇਗਾ ਹੁਣ ਫਿਰ ਮੈਂ ਆਵਾਂ ਨਾ ਆਵਾਂ। ਇਹ ਜੁਮਲਾ ਤੁਸੀਂ ਨਹੀਂ ਭੁੱਲਣਾ ਆਲਮ ਸ਼ਾਹ ਜੀ, ਕੱਲ ਤੱਕ ਬਹਿ ਕੇ ਬੰਦੇ ਮੇਰੇ ਵਾਸਤੇ ਦੁਆ ਕਰਨ ਤਾਂ ਇਹਨਾਂ ਦਾ ਅਹਿਸਾਨ ਹੈ, ਨਹੀਂ ਤਾਂ ਮੈਂ ਰਾਜ਼ੀ ਹਾਂ। ਕਾਬਾ ਕਹੇਗਾ ਕਿ ਫਿਰ ਮੈਂ ਕਿਆ ਕਰੂੰ, ਮੇਰੀ ਤਾਂ ਅਥਾਰਟੀ ਯਹੀ ਹੈ, ਮੈਂ ਯਹੀ ਕਰ ਸਕਦਾ ਹੂੰ। ਨਬੀ ਫਰਮਾਉਂਦੇ ਨੇ ਕਾਬਾ ਤੂੰ ਵੀ ਚੱਲ, ਮੈਂ ਵੀ ਚੱਲਦਾ, ਤੂੰ ਵੀ ਚੱਲ ਮੈਂ ਵੀ ਚੱਲਦਾ। ਤੁਸੀਂ ਬੜਾ ਸੋਹਣਾ ਸੁਣ ਰਹੇ ਹੋ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ। ਕਾਬਾ ਤੂੰ ਵੀ ਚੱਲ, ਮੈਂ ਵੀ ਚੱਲਦਾ। ਕਾਬਾ ਯਾ ਰਸੂਲ ਆਪ ਕਿਆ ਕਰੇਂਗੇ, ਫਰਮਾਇਆ ਤੂੰ ਵੀ ਸਿਫਾਰਿਸ਼ ਕਰਾ, ਮੈਂ ਵੀ ਸਿਫਾਰਿਸ਼ ਕਰੇ ਸਾਂ। ਆਕਾ ਮੈਂ ਤਾਂ ਕਰੇ ਸਾਂ ਉਹਨਾਂ ਦੀ ਜਿਨ੍ਹਾਂ ਦਾ ਮੈਂ ਜਿਨ੍ਹਾਂ ਮੇਰਾ ਦੀਦਾਰ ਕੀਤਾ ਹਾਂ, ਫਰਮਾਇਆ ਤੂੰ ਵੀ ਚੱਲ ਮੈਂ ਵੀ ਚੱਲਦਾ, ਤੂੰ ਉਹਨਾਂ ਦੀ ਸਿਫਾਰਿਸ਼ ਕਰਾ ਜਿਨ੍ਹਾਂ ਤੇਰਾ ਦੀਦਾਰ ਕੀਤਾ ਹਾਂ, ਮੈਂ ਉਹਨਾਂ ਦੀ ਸਿਫਾਰਿਸ਼ ਕਰੇ ਸਾਂ ਜਿਨ੍ਹਾਂ ਮੇਰੇ ਨਾਲ ਪਿਆਰ ਕੀਤਾ ਹਾਂ। ਹਾਏ ਹਾਏ ਸੁਭਾਨ ਅੱਲਾ। ਅੱਛਾ ਜਿਹੜੇ ਵੇਲੇ ਨਬੀ ਸਾਡੀ ਸਿਫਾਰਿਸ਼ ਕਰਾਉਣੀ, ਅਸਾਂ ਇੱਕ ਨਾਰਾ ਲਾਉਣਾ ਹੈ, ਸੁਣਾ ਦੇਵਾਂ ਨਾਰਾ, ਸੁਣਾ ਦੇਵਾਂ ਬਾਈ ਸ਼ਾਰਕ, ਸੁਣਾ ਦੇਵਾਂ। ਅਸਾਂ ਨਾਰਾ ਲਾਉਣਾ ਹੈ ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ, ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ, ਨਬੀ ਦਾ ਮੈਂ ਗੁਲਾਮ। ਸਾਈਂ ਮਿਹਰਬਾਨੀ ਅੱਲਾ ਕਬੂਲ ਫਰਮਾਵੇ, ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ, ਜਵਾਨੋ ਪੜ੍ਹੋ ਮੇਰੇ ਨਾਲ ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ, ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ, ਨਬੀ ਮੇਡਾ ਸੋਹਣਾ ਵੱਡਾ ਲਜਪਾਲੇ, ਨਬੀ ਮੇਡਾ ਸੋਹਣਾ ਵੱਡਾ ਲਜਪਾਲੇ, ਜ਼ਹਰਾ ਦਾ ਬਾਬਾ ਆਮਨਾ ਦਾ ਲਾਲ, ਜ਼ਹਰਾ ਦਾ ਬਾਬਾ ਆਮਨਾ ਦਾ ਲਾਲ, ਆਲਾ ਹੈ ਉਸ ਦਾ ਮਕਾਮ, ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ। ਇਹ ਜਿਹੜੇ ਹੱਥ ਚਾ ਰਹੇ ਹੋ ਤੁਸਾਂ ਤੇ ਤੁਸਾਂ ਮੇਰਾ ਦਿਲ ਹੈ ਸਾਰੇ ਚਾ ਲਓ, ਮੈਂ ਦੁਆ ਕਰਾਂ ਅੱਲਾ ਇਹ ਹੱਥ ਕਿਸੇ ਜ਼ਾਲਿਮ ਦੇ ਮੁਹਤਾਜ ਨਾ ਹੋਵਣ, ਇਹ ਇਵੇਂ ਆਦੇ ਰਵਣ, ਨਬੀ ਦਾ ਮੈਂ ਗੁਲਾਮ। ਸ਼ਾਬਾਸ਼ ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ, ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ। ਮੇਰਾ ਪੀਰ ਨਸੀਰੁਦੀਨ ਨਸੀਰ, ਤੁਸਾਂ ਜਾਣਦੇ ਹੋ ਤਾਂ ਚਾਰ ਲਾਈਨਾਂ ਉਹਨਾਂ ਮੈਨੂੰ ਖੁਦ ਲਿਖ ਦਿੱਤੀਆਂ, ਜ਼ਿਲ੍ਹਾ ਚਕਵਾਲ ਸੁਹਾਵਾ ਦੇ ਨੇੜੇ 8 ਤੋਂ 10 ਸਾਲ ਪਹਿਲੇ, ਮੇਰਾ ਦਿਲ ਹੈ ਮੈਂ ਪੜ੍ਹ ਦੇਵਾਂ। ਉਹਨਾਂ ਆਖਿਆ ਆਖ ਦਿੱਤਾ ਕਰ, ਬਾਗਾਂ ਵਿੱਚ ਫੁੱਲ ਕੋਈ ਨਹੀਂ, ਬਾਗਾਂ ਵਿੱਚ ਫੁੱਲ ਕੋਈ ਨਹੀਂ, ਬਾਗਾਂ ਵਿੱਚ ਫੁੱਲ ਕੋਈ ਨਹੀਂ, ਹਲੀਮਾ ਤਾਂ ਹਲੀਮਾ ਰਹਿ ਗਈ, ਉਹਦੀ ਡਾਚੀ ਦਾ ਵੀ ਮੁੱਲ ਕੋਈ, ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ, ਨਬੀ ਦਾ ਮੈਂ ਗੁਲਾਮ, ਨਬੀ ਨਾਲ ਸੁਭੋ ਮੇਰੀ ਨਬੀ ਨਾਲ ਸ਼ਾਮ, ਨਬੀ ਮੇਡਾ ਸੋਹਣਾ ਨਬੀਆਂ ਦਾ ਪੀਰ, ਨਬੀ ਮੇਡਾ ਸੋਹਣਾ ਨਬੀਆਂ ਦਾ ਪੀਰ, ਚਿਹਰਾ ਨੂਰਾਨੀ
ਸਿਰਾਜ ਮੁਨੀਰੇ ਚਿਹਰਾ ਨੂਰਾਨੀ ਸਿਰਾਜ ਮੁਨੀਰੇ ਰਸੂਲਾ ਦਾ ਉਹ ਹੈ ਇਮਾਮ ਨਬੀ ਦਾ ਮੈਂ ਓਲਾਮ ਨਬੀ ਨਾਲ ਸੁਬਹ ਮੇਰੀ ਨਬੀ ਨਾਲ ਸ਼ਾਮ ਪਹਿਲਾ ਫਰਿਸ਼ਤਾ ਦਾ ਇਜਾਜ਼ਤ ਦੇ ਤੁਹਾਡਾ ਜ਼ਿਹਨ ਮੇਰੇ ਪਾਸੇ ਅਗਰ ਹੋਵੇ ਤਾਂ ਤੁਹਾਨੂੰ ਸਮਝ ਆ ਜਾਏ ਸੀ ਪਹਿਲਾ ਫਰਿਸ਼ਤਾ ਦਾ ਇਜਾਜ਼ਤ ਦੇ ਮੈਂ ਇਹਨਾਂ ਨੂੰ ਪਹਾੜਾਂ ਵਿੱਚ ਮਾਰਾਂ ਦੂਸਰਾ ਦਾ ਇਜਾਜ਼ਤ ਦੇ ਮੈਂ ਇਹਨਾਂ ਨੂੰ ਪਾਣੀ ਵਿੱਚ ਸ਼ਾਬਾਸ਼ ਸ਼ਾਬਾਸ਼ ਤੀਸਰਾ ਦਾ ਇਜਾਜ਼ਤ ਦੇ ਮੈਂ ਇਹਨਾਂ 'ਤੇ ਅੱਗ ਸੱਟਾਂ ਨਬੀ ਫਰਮੇ ਦਿਨ ਤੁਸਾਂ ਤ੍ਰੀਏ ਹਟ ਜਾਓ ਨਬੀ ਇਵੇਂ ਹੱਥ ਚਾਇਆ ਨਬੀ ਨਬੀ ਤੁਸਾਂ ਇਹ ਨਾ ਸਮਝਿਆ ਮੈਂ ਪ੍ਰੈਕਟੀਕਲੀ ਤੁਹਾਨੂੰ ਦੱਸਾ ਰਿਹਾ ਜਿਹੜੇ ਉਸ ਵੇਲੇ ਵੀ ਪੱਥਰ ਮਾਰਦੇ ਹਨ ਨਾ ਅੱਜ ਵੀ ਉਹਨਾਂ ਦੀ ਔਲਾਦਾਂ ਵਿੱਚ ਜਰਸੂਮੇ ਹੈਨ ਤਾਇਫ ਵਿੱਚ ਜਿਹੜਾ ਪਾਕਿਸਤਾਨੀ ਕੰਮ ਕਰਦਾ ਨਾ ਉਸ ਤੋਂ ਪੁੱਛ ਲਓ ਜਿਹੜੇ ਵੇਲੇ ਤਾਇਫ ਦੇ ਬੱਚੇ ਕਿਸੇ ਅਜਮੀ ਨੂੰ ਵੇਖਣ ਨਾ ਅੱਜ ਵੀ ਪੱਥਰ ਮਾਰਦੇ ਹਨ ਜੁਮਲਾ ਬੜਾ ਖੁਸ਼ੀ ਦਾ ਹੈ ਤੁਸੀਂ ਆਸੂ ਸਾਫ਼ ਕਰੋ ਮੈਂ ਦੱਸਾਂ ਉਹ ਬੱਚੇ ਜਿਹੜੇ ਪੱਥਰ ਮਾਰਦੇ ਹਨ ਉਹ ਅੱਜ ਹੀ ਮਾਰਦੇ ਹਨ ਅਤੇ ਅੱਜ ਵੀ ਜਾ ਕੇ ਅਗਰ ਰਮਜ਼ਾਨ ਸ਼ਰੀਫ ਫਿਰ ਤੁਸੀਂ ਉਮਰੇ 'ਤੇ ਜਾਓ ਨਾ ਮਦੀਨੇ ਅਤੇ ਮਸਜਿਦ ਨਬਵੀ ਵਿੱਚ ਕਦਮ ਰੱਖੋ ਛੋਟੇ ਛੋਟੇ ਬੱਚੇ ਆ ਦਿਨ ਇਵੇਂ ਜੰਘਾਂ ਨੂੰ ਚੱਪੜ ਜਾਂਦੇ ਆ ਦਿਨ ਇਫਤਾਰੀ ਸਾਡੇ ਨਾਲ ਕਰੋ ਜਿਹੜਾ ਨਾ ਬੋਲੇ ਮੈਂ ਕਿਵੇਂ ਬੁਲਵਾਵਾਂ ਭਾਈ ਖੁਦਾ ਦੀ ਕਸਮ ਹੈ ਬੱਚਿਆਂ ਨੂੰ ਮੈਂ ਵੇਖਿਆ ਨਹੀਂ ਯਾਰ ਉਹ ਬਜ਼ੁਰਗਾਂ ਕਿਆ ਜਵਾਨਾਂ ਦੇ ਪੈਰਾਂ ਵਿੱਚ ਪੈ ਜਾਂਦੇ ਨੇ ਚਾਚਾ ਇਫਤਾਰੀ ਬਲਕਿ ਉਹਨਾਂ ਨੇ ਸਾਡੀ ਜ਼ਬਾਨ ਸਿੱਖ ਲਈ ਹੈ ਅਨਸਾਰੀਆਂ ਦੇ ਬੱਚਿਆਂ ਨੇ ਉਹ ਉਰਦੂ ਵਿੱਚ ਆ ਦੇਣ ਚਾਚੂ ਰੋਟੀ ਸਾਡੇ ਨਾਲ ਇਫਤਾਰੀ ਸਾਡੇ ਨਾਲ ਵਜ੍ਹਾ ਕਿਆ ਹੈ ਉਹ ਪੱਥਰ ਮਾਰਨੇ ਵਾਲੂ ਸੇ ਥੇ ਇਹ ਜੋ ਮੇਜ਼ਬਾਨੀ ਕਰ ਰਹੇ ਹੈ ਇਹ ਅਬੂ ਅਯੂਬ ਅਨਸਾਰੀ ਜੈਸੇ ਥੇ ਤੋ ਇਹ ਮੇਜ਼ਬਾਨ ਨਾਰਾਏ ਤਕਬੀਰ ਨਾਰਾਏ ਰਿਸਾਲਤ ਨਾਰਾਏ ਤਹਕੀਕ ਨਾਰਾਏ ਸੁਬਹਾਨ ਅੱਲਾ ਤਵੱਜੋ ਹੈ ਮੇਰੇ ਨਬੀ ਨੇ ਇਵੇਂ ਹੱਥ ਚਾਏ ਉੱਤੋਂ ਆਵਾਜ਼ ਆਈ ਹੈ ਮੰਗੋ ਮੇਰਾ ਮਹਿਬੂਬਾ ਮੰਗੋ ਮੇਰਾ ਮਹਿਬੂਬਾ ਮੰਗ ਤੇਰੇ ਸਦਕੇ ਮੈਂ ਕਾਇਨਾਤ ਬਣਾਈਏ ਮੰਗ ਤੇਰੇ ਸਦਕੇ ਮੈਂ ਕਾਇਨਾਤ ਬਣਾਈਏ ਮੰਗ ਤੇਰੇ ਸਦਕੇ ਮੈਂ ਕਾਇਨਾਤ ਜੀ ਮਿਹਰਬਾਨੀ ਮਾਲਕ ਕਬੂਲ ਫਰਮਾਵੇ ਤੇਰੇ ਸਦਕੇ ਮੈਂ ਕਾਇਨਾਤ ਬਣਾਈਏ ਮੰਗ ਤੇ ਮੇਰੇ ਨਬੀ ਕਿਆ ਮੰਗਿਆ ਹੈ ਕਿਆ ਮੰਗਿਆ ਹੈ ਇੱਥੇ ਨਜ਼ਰਾਨਾ ਹੀ ਮੌਲਵੀ ਨੂੰ ਖੱਟ ਮਿਲ ਜਾਵੇ ਤਾਂ ਉਹ ਡੈਰੀ 'ਤੇ ਲਿਖਦਾ ਹੈ ਕਿ ਫਿਰ ਨਹੀਂ ਆਵਣਾ ਇਸੇ ਵਾਸਤੇ ਸਾਡੇ ਵਿੱਚ ਅਸਰ ਨਹੀਂ ਹੈ ਸਾਡੀ ਗੁਫ਼ਤਗੂ ਵਿੱਚ ਮੰਗ ਨਬੀ ਇਵੇਂ ਹੱਥ ਚਾਏ ਭਾਈ ਸੁਬਹਾਨ ਅੱਲਾ ਮੌਲਾਨਾ ਅੱਲਾ ਤੁਹਾਨੂੰ ਵਕਤ ਲਾਵੇ ਜਿਹੜੇ ਖਤੀਬ ਅਤੇ ਉਲਮਾ ਬੈਠੇ ਹੋ ਸਾਡੇ ਨਾਲ ਬੋਲਿਆ ਕਰੋ ਵਕਤ ਲੱਗੇਗਾ ਤੁਹਾਨੂੰ ਬਾਕੀ ਇਹ ਨਹੀਂ ਕਿ ਸਾਡੇ ਨਾਲ ਕੋਈ ਨਾ ਬੋਲੇ ਤਾਂ ਖੁਦਾ ਨਾ ਖਾਸਤਾ ਮੌਲਵੀ ਦੀ ਟੰਗ ਟੁੱਟ ਪੈਂਦੀ ਹੈ ਇਹ ਗੱਲ ਨਹੀਂ ਹੈ ਮੌਲਵੀ ਖੁਸ਼ ਹੁੰਦਾ ਕਿ ਮੈਂ ਹਜ਼ੂਰ ਦੇ ਨੌਕਰਾਂ ਵਿੱਚ ਬੋਲ ਕੇ ਜਾ ਰਿਹਾ ਸਵੇਰੇ ਸਵੇਰੇ ਚਿੜੀਓ ਕੋ ਆਪ ਚਹਿਕਤੇ ਦੇਖਾ ਕਰੋ ਸੁਬਹਾ ਚਿੜੀਏ ਚਹਿਕਤੀ ਹੈ ਔਰ ਆਲਾ ਹਜ਼ਰਤ ਕੇ ਨੌਕਰ ਜ਼ਿਕਰ ਮੁਸਤਫਾ ਮੇਂ ਚਹਿਕਤੇ ਹੈ ਗੁੰਗੇ ਨਹੀਂ ਰਹਤੇ ਮੰਗ ਮੇਰਾ ਮਹਿਬੂਬ ਮੇਰਾ ਨਬੀ ਇਵੇਂ ਹੱਥ ਚੈਂਦਾ ਹੈ ਸੈਯਦਨਾ ਜ਼ੈਦ ਬਿਨ ਹਾਰਸਾ ਫਰਮਾਉਂਦੇ ਨੇ ਮੈਂ ਵੇਖਿਆ ਕਿ ਨਬੀ ਦੀ ਖੂਨ ਮੁਬਾਰਕ ਜਿਹੜਾ ਮੱਥੇ ਤੋਂ ਚਿਹਰੇ 'ਤੇ ਆਇਆ ਚਿਹਰੇ ਤੋਂ ਦਾੜੀ ਮੁਬਾਰਕ 'ਚ ਆਇਆ ਆਪ ਫਰਮਾਉਂਦੇ ਨੇ ਮੈਂ ਵੇਖਿਆ ਕਿ ਖੂਨ ਦੇ ਕਤਰੇ ਨਬੀ ਦੇ ਹੱਥਾਂ 'ਤੇ ਠਹਿ ਰਹੇ ਮੈਂ ਆਖਿਆ ਅੱਜ ਨਬੀ ਭਾਵੇਂ ਤਾਂ ਬਦਦੁਆ ਕਰਦਾ ਹੈ ਮੈਂ ਉੱਥੋਂ ਤੁਰਿਆਂ ਅਤੇ ਨੇੜੇ ਆਇਆ ਮੈਂ ਨਬੀ ਦੇ ਪਿੱਛੇ ਖਲੋ ਗਈਆਂ ਤੇ ਮੇਰੇ ਨਬੀ ਕਿਆ ਕੀਤਾ ਏ ਨਿਗਾਹੇ ਨਾਦ ਆਸਮਾਨ ਵੱਲ ਉਠਾ ਕੇ ਆ ਦੇਣ ਅੱਲਾਹੁਮਾ ਅਹਦ ਕੌਮੀ ਤੁਸੀਂ ਸਮਝ ਗਏ ਹੋ ਤੁਹਾਨੂੰ ਸਲਾਮ ਏ ਤੁਹਾਨੂੰ ਸਲਾਮ ਏ ਅੱਲਾਹੁਮਾ ਅਹਦ ਕੌਮੀ ਫਇਨਹੁਮ ਲਾ ਯਾਲਮੂਨ ਓ ਮੇਰਾ ਅੱਲਾ
ਜ਼ਖਮੀ ਤਾਂ ਮੈਂ ਡਾਢਾ ਹਾਂ, ਲਹੂ ਲੁਹਾਨ ਤਾਂ ਮੈਂ ਬਹੁਤ ਹਾਂ, ਪੱਥਰ ਤਾਂ ਮੈਨੂੰ ਬੜੇ ਲੱਗੇ। ਮੈਂ 16 ਦਿਨ ਹੋ ਗਏ ਇਹਨਾਂ ਮੈਨੂੰ ਰੋਟੀ ਤਾਂ ਨਹੀਂ ਪੁੱਛਿਆ। ਅੱਲਾ ਇਹਨਾਂ ਦੇ ਹੱਥ ਥੱਕ ਗਏ, ਇਹਨਾਂ ਦੇ ਪੱਥਰ ਮੁੱਕ ਗਏ, ਲੇਕਿਨ ਅੱਲਾ ਹੁਮਾ ਆਹਦ ਕੌਮੀ, ਅੱਲਾ ਇਸ ਕੌਮ ਨੂੰ ਮਾਰਨਾ ਹਿਦਾਇਤ ਦੇ। ਆਏ ਹਾਏ ਆਏ ਹਾਏ ਆਏ ਹਾਏ ਹਿਦਾਇਤ ਦੇ, ਇਹ ਮੈਨੂੰ ਜਾਣਦੇ ਨਹੀਂ। ਇਸ ਵਾਸਤੇ ਅੱਲਾ ਨੇ ਐਲਾਨ ਕੀਤਾ, ਵਮਾ ਅਰਸਲਨਾ ਕਾ ਇਲਾ ਰਹਿਮਤਲ ਲਿਲ ਆਲਮੀ। ਇਜਾਜ਼ਤ ਦਿਓ ਤਾਂ ਕੋਈ 10-12 ਮਿੰਟ ਰਹਿ ਗਏ, ਚਲੋ ਮੈਂ ਇੱਕ ਗੌਸ ਦੀ ਗੱਲ ਵੀ ਕਰ ਦਿਓ ਬਈ, ਠੀਕ ਹੋ ਨਾ ਰਾਜ਼ੀ ਬੈਠੇ। ਵੈਸੇ ਮੇਰੀ ਤਕਰੀਰ 3 ਘੰਟੇ ਦੀ ਵੀ ਹੋਵੇ ਨਾ, ਤੁਸੀਂ ਆਖੋਗੇ ਮੌਲਵੀ ਲਗਾ ਰਹਿ, ਉਹ ਮਿੱਠੀ ਗੱਲ ਹੁੰਦੀ ਹੈ ਨਾ। ਅਤੇ ਮੈਂ ਹੁਣ ਵੀ ਮੇਰਾ ਖਿਆਲ ਹੈ 1.25 ਘੰਟਾ ਬੋਲ ਗਿਆ, ਇਵੇਂ ਨਾ ਜੀ ਪਤਾ ਨਹੀਂ ਲੱਗਾ ਨਾ ਜੀ। ਅਤੇ ਜਿਹਨਾਂ ਨੂੰ ਨਹੀਂ ਲੱਗਾ ਨਾ, ਇਹ ਹੁਣ ਆਪਣੇ ਗਿਰੇਬਾਨ ਨੇ ਛਾਤੀ ਪਾਓ। ਜਿਹਨਾਂ ਨੂੰ ਟਾਈਮ ਦਾ ਪਤਾ ਨਹੀਂ ਲੱਗਾ, ਸਾਨੂੰ ਹਸ਼ਰ ਦੀ ਗਰਮੀ ਦਾ ਵੀ ਪਤਾ ਨਹੀਂ। ਜਿਹੜੇ ਇੱਥੇ ਸੌੜੇ ਹੋਏ ਬੈਠੇ ਹੋ, ਤਿਆਰੀ ਕਰ ਲਓ, ਫਿਰ ਉੱਥੇ ਕਿਵੇਂ ਗੁਜ਼ਾਰੋਗੇ? ਇੱਥੇ ਅਗਰ ਜੀ ਮਿਹਰਬਾਨੀ, ਇੱਥੇ ਅਗਰ ਪਤਾ ਨਹੀਂ ਲੱਗਾ ਨਾ, ਤਾਂ ਹਸ਼ਰ ਦੇ ਮੈਦਾਨ ਵਿੱਚ ਵੀ ਸਾਨੂੰ ਪਤਾ ਨਹੀਂ ਲੱਗਣਾ। ਇੱਥੇ ਤਾਂ ਸਿਰਫ ਹਜ਼ੂਰ ਦਾ ਜ਼ਿਕਰ ਹੋ ਰਿਹਾ ਹੈ, ਉੱਥੇ ਤਾਂ ਹਜ਼ੂਰ ਦਾ ਦੀਦਾਰ ਹੋਣਾ ਹੈ। ਸੁਭਾਨ ਅੱਲਾਹ। ਯਾਦਾ ਜੀ ਇਹ ਸ਼ੇਰ ਵੀ ਸੁਣਾ ਦਿਓ, ਫਿਰ 35 ਮਿੰਟ ਹੋ ਜਾ ਸਨ। ਨਹੀਂ ਆਉਂਦਾ ਟਾਈਮ ਤੇ ਨਮਾਜ਼ ਹੋ ਸੀ ਜੀ, ਇਹ ਅਸਰ ਦੀ ਨਮਾਜ਼ ਹੈ, ਮੇਰੇ ਪੀਰ ਹੁਸੈਨ ਨਹੀਂ ਛੋੜੀ, ਅਸਾਂ ਉਹਦੇ ਨੌਕਰ ਕਿਵੇਂ ਛੋੜੇ ਸੀ। ਸੁਬਹ ਤੈਬਾ ਮੈਂ ਹੋਏ ਬਟਤਾ ਹੈ ਬਾੜਾ ਨੂਰ ਕਾ ਜੀ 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 ਬਾਈ, ਦੋ ਸ਼ੇਰ ਪੜਸਾ ਆਉਂਦੇ ਮੈਨੂੰ, 20-25 ਸ਼ੇਰ ਹਨ। ਸੁਬਹ ਤੈਬਾ ਮੈਂ ਹੋਏ ਬਟਤਾ ਹੈ ਬਾੜਾ ਨੂਰ ਕਾ, ਸਦਕਾ ਲੈਨੇ ਨੂਰ ਕਾ ਆਇਆ ਹੈ ਤਾਰਾ ਨੂਰ ਕਾ, ਸਦਕਾ ਆਇਆ ਹੈ ਤਾਰਾ ਨੂਰ ਕਾ। ਨਾਰੀਓ ਕਾ ਦੌਰ ਥਾ, ਦਿਲ ਜਲ ਰਹਾ ਥਾ ਨੂਰ ਕਾ, ਤੁਝਕੋ ਦੇਖਾ ਹੋ ਗਿਆ ਠੰਡਾ ਕਲੇਜਾ ਨੂਰ ਕਾ, ਤੁਝਕੋ ਦੇਖਾ ਮੁਲਤਾਨ ਦਾ ਇਹਨੂੰ ਨਹੀਂ ਆਤਾ। ਇਸ ਇੱਕ ਸ਼ੇਰ ਪਰ ਜਾਫਰ ਕੁਰੇਸ਼ੀ ਨੇ ਤਕਰੀਰ ਕੀ ਹੋਈ ਹੈ, ਇੱਕ ਸ਼ੇਰ ਪਰ। ਜੀ ਮੈਂ ਆਦਾ ਕਿਆ ਪਿਆ, ਮੈਂ ਗਦਾ ਤੋ ਬਾਦਸ਼ਾਹ, ਹਾਏ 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 ਸੁਭਾਨ ਅੱਲਾ, ਮੈਂ ਗਦਾ ਤੋ ਬਾਦਸ਼ਾਹ ਭਰ ਦੇ ਪਿਆਲਾ ਨੂਰ ਕਾ, ਨੂਰ ਦਿਨ ਦੁਗਨਾ ਤੇਰਾ ਭਰ ਦੇ ਦੁਸ਼ਾਲਾ ਨੂਰ ਕਾ। ਰੋਪਵਾਲ ਮੁਕਾਬਲਾ ਸ਼ੁਰੂ, ਤੇਰੀ ਨਸਲ ਪਾਕ ਮੈਂ ਹੈ ਬੱਚਾ ਬੱਚਾ ਨੂਰ ਕਾ, ਤੇਰੀ ਨਸਲ ਪਾਕ ਮੈਂ ਹੈ ਬੱਚਾ ਬੱਚਾ ਨੂਰ ਕਾ। ਮੈਂ
ਕਦਾ ਤੋ ਬਾਦਸ਼ਾਹ ਭਰ ਦੇ ਪਿਆਲਾ ਨੋਰ ਕਾ। ਇਹ ਜਿਹੜੀ ਕਰਾਮਤ ਮੇਰਾ ਦਿਲ ਮੈਂ ਪੜ੍ਹ ਰਿਹਾ ਜੀ, ਮੈਂ ਗਾਉਂਸ ਆਪਣੇ ਪੀਰ ਦੀ ਕਰਾਮਤ ਪਤਾ ਕਿੱਥੋਂ ਪੜ੍ਹ ਰਿਹਾ? ਦਿਓਬੰਦੀ ਸਾਹਿਬਾਨ ਦਾ ਵੀ ਇੱਕ ਪੀਰ ਹੈ, ਬਲਕਿ ਹੁਣ ਤਾਂ ਫਤਿਹਰੇ ਪੀਰ ਹਨ ਇਹਨਾਂ ਦੇ, ਹੈਨ ਪੀਰ ਯਾਰ, ਇੱਥੇ ਚਕਵਾਲ ਵਿੱਚ ਵੀ ਹੈ ਇਹਨਾਂ ਦੇ ਪੀਰਾਂ ਨੇ ਉਜ਼ਾਮ। ਮੈਂ ਆਦਾ ਕੁਝ ਨਹੀਂ ਆ, ਫਿਰ ਸਾਡੇ ਪੀਰਾਂ ਨੂੰ ਨਾ ਪੈ ਜਾਵਾਂ। ਇਹਨਾਂ ਦਾ ਇੱਕ ਪੀਰ ਹੈ ਜੰਗ ਵਿੱਚ, ਉਹਦਾ ਨਾਂ ਹੈ ਪੀਰ ਜ਼ੁਲਫਕਾਰ ਸਾਹਿਬ ਨਕਸ਼ਬੰਦੀ। ਉਹਦੀ ਕਿਤਾਬ ਹੈ ਖੁਤਬਾ ਤੇ ਫਕੀਰ। ਉਹਦੇ ਵਿੱਚੋਂ ਮੈਂ ਯਾਰੀ ਵਾਲੇ ਦਾ ਵਾਕਿਆ ਪਿਆ ਪੜ੍ਹਦਾ ਤਾਂ ਕਿ ਉਹ ਵੀ ਵਤਨ ਮੰਨ ਲਵੇ। ਹੈ ਮੇਰੇ ਗਾਉਂਸ ਦਾ ਵਾਕਿਆ। ਆਫਰ ਉਹ ਆਦਿਨ ਕੇ ਤਿੰਨ ਬੰਦੇ ਗੌਂਸੇ ਆਜ਼ਮ ਨੂੰ ਮਿਲਣ ਵਾਸਤੇ ਆਪਣੇ ਘਰੋਂ ਟੁਰ ਪਏ। ਬਾਈ ਜਿਨ੍ਹਾਂ ਸੁਭਾਨ ਅੱਲਾਹ ਕੇ ਮਜ਼ੇਦਾਰ ਆਖਿਆ। ਕਿਤਨੇ ਬੰਦੇ ਟੁਰ ਪਏ? ਤਿੰਨ ਬੰਦੇ। ਜਲੇ ਟੁਰ ਪਏ ਤੇ ਇੱਕ ਜਗ੍ਹਾ ਤੇ ਆ ਗਏ, ਤਿੰਨੇ ਹੀ ਇਕੱਠੇ ਹੋ ਗਏ। ਬੇਟਾ ਇਹਦੇ ਵੇਖੋ, ਅੱਲਾਹ ਤੁਹਾਡੀਆਂ ਹਯਾਤੀਆਂ ਕਰੇ। ਕਿਤੇ ਹੀ ਨਹੀਂ ਜਾਂਦੇ, ਪੈਸੇ ਮੌਲਵੀ ਨੂੰ ਇਵੇਂ ਚੰਬੜ ਦੇਣ ਜਿਵੇਂ ਮਕਨਾਤੀਸ ਲੋਹੇ ਨੂੰ ਚੰਬੜਦਾ। ਤੁਸੀਂ ਫਿਕਰ ਨਾ ਕਰੋ, ਉਹ ਵਿਚਾਰਾ ਪੂਰਾ ਸਵਾ ਘੰਟਾ ਉਹ ਵੇਖ ਰਿਹਾ ਬਈ ਮੌਲਵੀ ਨੂੰ ਜਾਣ ਦੇਣ ਗਏ, ਉਹ ਇਦਾਂ ਹੀ ਆਵਣਗੇ, ਹੋਰ ਕਿਤੇ ਜਾਣਗੇ। ਅੱਛਾ ਜੀ, ਕਿਤਨੇ ਬੰਦੇ? ਮੈਨੂੰ ਥੋੜ੍ਹਾ ਸ਼ੱਕ ਹੈ ਜੀ, ਕਿਤਨੇ ਬੰਦੇ? ਹੁਣ ਪੱਕ ਹੈ, ਤਿੰਨੇ ਬੰਦੇ ਟੁਰ ਪਏ ਤਾਂ ਇੱਕ ਜਾ ਤੇ ਆ ਕੇ ਇਕੱਠੇ ਹੋ ਗਏ, ਮਤਲਬ ਰੂਪਵਾਲ ਚੌਕ 'ਚ ਇਕੱਠੇ ਹੋ ਗਏ। ਤੇ ਉੱਥੋਂ ਗੌਂਸੇ ਸਮਦਾਨੀ ਦਾ ਜਿਹੜਾ ਲੰਗਰ ਖਾਨਾ ਹਾ, ਆਸਥਾਨਾ ਹਾ, ਉਹ ਥੋੜ੍ਹਾ 3 ਕਿਲੋਮੀਟਰ ਦੂਰ ਹਾ। ਤਿੰਨੇ ਇੱਕ ਦੂਜੇ ਨਾਲ ਕਿੱਦੇ ਪਏ ਵੇਂਦੇ ਹੋ? ਉਹਨਾਂ ਵਿੱਚੋਂ ਇੱਕ ਬੋਲਿਆ, ਉਹਨੇ ਆਖਿਆ ਜੀ ਮੈਂ ਤਾਂ ਫਿਰ ਉਹ ਗੌਂਸੇ ਸਮਦਾਨੀ ਕੋਲ ਜਾ ਰਿਹਾ। ਕਿਉਂ? ਕਿ ਮੈਂ ਚੈੱਕ ਕਰਨ ਜਾ ਰਿਹਾ ਉਹ ਸੈਯਦ ਵੀ ਹੈ ਕਿ ਨਹੀਂ। ਅੱਛਾ, ਕਈ ਕਈ ਬੰਦਿਆਂ ਨੂੰ ਇਹ ਚੈੱਕ ਕਰਨ ਦੀ ਆਦਤ ਵੀ ਬੜੀ ਭੈੜੀ ਹੁੰਦੀ ਹੈ। ਹਮਜ਼ਾ ਸ਼ਹਿਬਾਜ਼ ਨੂੰ ਚੈੱਕ ਨਹੀਂ ਕਰਨਾ, ਬਿਲਾਵਲ ਨੂੰ ਚੈੱਕ ਨਹੀਂ ਕਰਨਾ, ਹੈ ਨਾ ਜੀ? ਚੈੱਕ ਵੀ ਉਹਨਾਂ ਨੂੰ ਕਰਨਾ ਜਿਹਨੇ ਦੇ ਸਦਕੇ ਅੱਲਾ ਕਾਇਨਾਤ ਬਣਾਈ ਹੈ। ਹੈ ਹੁਣ ਅਗਰ ਮੈਂ ਚੈੱਕ ਕਰਦਾ, ਚੈੱਕ ਉਹਦੇ ਵਿੱਚ ਕੋਈ ਇਲਮ ਹੋ ਸੀ ਨਾ, ਉਹ ਇਲਮ ਨੂੰ ਬਹਾਨ ਨਾ ਦਿੰਦਾ ਉਹ ਸੀ। ਉਹਨੇ ਕਿਹਾ ਮੈਂ ਚੈੱਕ ਕਰਦਾ ਇਹ ਸੈਯਦ ਵੀ ਹੈ ਕਿ ਨਹੀਂ। ਤੇ ਜਿਹੜਾ ਦੂਸਰਾ ਉਹਨੇ ਆਖਿਆ ਜੀ ਮੈਂ ਚੈੱਕ ਚੁੱਕ ਤਾਂ ਨਹੀਂ ਕਰਨਾ, ਮੇਰਾ ਇੱਕ ਮਸਲਾ ਗਿਆ ਹੈ ਆੜ, ਤੇ ਉਹ ਹੱਲ ਨਹੀਂ ਹੁੰਦਾ ਪਿਆ। ਮੈਨੂੰ ਪਤਾ ਹੈ ਉਹ ਹਸਨੀ ਵੀ ਹੈ, ਮੈਨੂੰ ਪਤਾ ਹੈ ਉਹ ਹੁਸੈਨੀ ਵੀ ਹੈ, ਤੇ ਉਸ ਨੂੰ ਅਕਸਰ ਲੱਜ ਪਾ ਲਾ ਕੋਈ ਦੁਆ ਚ ਕਰ, ਮੈਂ ਤਾਂ ਬੋਲ ਬੜਾ ਪਰੇਸ਼ਾਨ ਹਾਂ, ਤੇ ਮੈਨੂੰ ਪਤਾ ਹੈ ਉਹ ਹਸਨੀ ਹੁਸੈਨੀ ਹੈ, ਉਹਨੇ ਦੁਆ ਕਰਨੀ ਹੈ ਤੇ ਮੇਰਾ ਕੰਮ ਹੋ ਜਾਵਣਾ। ਤਵੱਜੋ ਤਵੱਜੋ ਤਵੱਜੋ, ਪਹਿਲਾ ਆਦਾ ਜੀ ਮੈਂ ਚੈੱਕ ਕਰਦਾ, ਦੂਸਰਾ ਆਦਾ ਜੀ ਮੈਂ ਦੁਆ ਕਰਦਾ, ਤੀਸਰਾ ਜਿਹੜਾ ਖੜਾ ਹਾਂ ਨਾ ਉਹ ਫਿਰ ਤੁਹਾਡੇ ਵਰਗਾ ਹਾ। ਉਹਨੇ ਕਿਹਾ ਮੈਂ ਚੈੱਕ ਚੁੱਕ ਨਹੀਂ ਕਰਨਾ ਜੀ। ਉਹਨੇ ਕਿਹਾ ਤੂੰ? ਮੈਂ ਕਿਹਾ ਮੇਰੀ ਕੋਈ ਜ਼ਰੂਰਤ ਤੇ ਮੈਂ ਚੈੱਕ ਕਰਾਂ? ਤੌਬਾ ਕਰੋ ਜੀ, ਤੌਬਾ ਤੌਬਾ, ਅਸੀਂ ਤਾਂ ਮੰਨਣ ਵਾਲੇ ਹੈ। ਤੂੰ ਕਰ ਲੈ ਗੱਲ, ਕਰ ਲੈ ਖੈਰ ਹੈ, ਅਸੀਂ ਤਾਂ ਮੰਨਣ ਵਾਲੇ ਹੈ, ਅਸੀਂ ਮੰਨਣ ਵਾਲੇ। ਉਹਨੇ ਕਿਹਾ ਫਿਰ ਤੂੰ ਕਿਉਂ ਜਾ? ਮੈਂ ਕਿਹਾ ਮੈਂ ਚੈੱਕ ਵੀ ਨਹੀਂ ਕਰਨਾ, ਮੈਂ ਦੁਆ ਵੀ ਕਰਾਂ ਆਪਣੀ। ਪਹਿਲਾ ਕੰਮ ਤਾਂ ਹੈ ਕਿ ਮੈਂ ਸੈਯਦ ਦਾ ਦੀਦਾਰ ਕਰਸਾਂ, ਦੂਸਰਾ ਉਹਦੇ ਹੁਜਰੇ ਦੇ ਬਾਹਰ ਬਹਿ ਜਾਸਾਂ, ਉਹਦੇ ਹੁਜਰੇ ਵਿੱਚ ਝਾੜੂ ਦੇਸਾਂ, ਉਹਦੀ ਜੁੱਤੀ ਛੰਡਕਸਾਂ, ਉਹਦੀ ਖਾਕ ਚਾ ਕੇ ਆਪਣੇ ਸਿਰ 'ਤੇ ਰੱਖਸਾਂ, ਉਹਦੇ ਮੁਰੀਦਾਂ ਦੀ ਖਿਦਮਤ ਕਰਸਾਂ। ਕਬੂਲ ਕਰ ਲੈ ਸਿੰਨ ਤਾਂ ਸਾਈਂ, ਠੀਕ ਹੈ, ਉਹਨਾਂ ਦੇ ਕਦਮੇ ਵਿੱਚ ਮੌਤ ਆ ਜਾਵੇ, ਬਸ ਬਤੇਰਾ। ਤਿੰਨੇ ਟੁਰ ਪਏ। ਅੱਛਾ, ਅਮੂਮਨ ਮਜਲਿਸ ਵਿੱਚ ਵੀ, ਮਹਿਫਲਾਂ ਵਿੱਚ ਵੀ ਤਿੰਨ ਕਿਸਮ ਦੇ ਬੰਦੇ ਆਉਣ। ਇੱਕ ਆਉਣ ਚੈੱਕ ਕਰਨ ਬਈ ਇਹਨੂੰ ਅਗਲੇ ਜਲਸੇ ਦੇ ਵੀ ਛੱਡੀ ਹੈ ਕਿ ਨਹੀਂ। ਅੱਛਾ, ਦੂਸਰੇ ਜਿਹੜੇ ਹੋਣ ਨਾ ਉਹ ਫਿਰ ਚੈੱਕ ਕਰਨ ਮੌਲਵੀ ਦੀ ਸੁਰ ਕਿਵੇਂ ਹੈ, ਇਹ ਪੜਦਾ ਕਿਵੇਂ ਹੈ। ਤੀਸਰੇ ਜਿਹੜੇ ਹੋਣ ਨਾ ਉਹ ਆਦਨ ਜੀ ਅਸਾਂ ਚੈੱਕ ਵੀ ਨਹੀਂ ਕਰਨਾ ਤੇ ਅਸੀਂ ਟਾਈਮ ਟੂਮ ਨਹੀਂ ਲਿਆਉਣਾ, ਅਸਾਂ ਤਾਂ ਵੇਖਣਾ ਹੈ ਉਹਦੇ ਮੂੰਹ ਵਿੱਚੋਂ ਸਾਡੇ ਸੋਹਣੇ ਦਾ ਨਾਂ ਕਿਵੇਂ ਨਿਕਲਦਾ ਹੈ। ਤੇਰੀਆਂ ਹਯਾਤੀਆਂ ਯਾ ਰਸੂਲ ਅੱਲਾ,
لو جناب جنت بن گئی ہے محفل, غوثیہ یوتھ فورس والے نو مبارک دے ہی دیو یار, دے ہی دیو, مہربانی کرو انہاں نو مبارک ہوے بھائی, اتنا مہینے تو پروگرام بنا رہے ہیں, زہرا دا بابا راضی ہوے, ٹھیک پیا پڑھنا, پکی گل ہے بھائی جان, پکی گل ہے, تسا دعا کرے میں جملہ پڑھ. اچھا جی وہ تین آ گئے, اچھا جیڑا آدھا نا جی میں چیک کر سا, انہیں تو میرے پیر نو ویکھیا نا جی سر جھکا کے, میرا پیر میرا پیر, چیتا باز کمان جڑا زیادہ جھکے انہوں چنگا نہ جان, یہ اصول ہے, اس زیادہ جھکے انہوں اے نہ پتا کہ کون سے سمجھانی ہے. آپ نے فرمایا زیادہ جھکن دی لوڑ نہیں, تو اتو کچھ ہے تے وچو کچھ ہے, جا تو تا سانو جدن چیک کر سیں کر سیں, اساں تینو چیک کر لے آئے, تو جدن بھی مر سیں بےمان ہو کے مر سیں. اونے آکیا جی او کیوں, فرمایا جیڑا ساڈی آل نو چیک کرے او بےمان ہوندا ہے, صاحب ایمان نہیں ہوندا. مما تالا حب آل محمد مات مومنا, تو چیک پیا کر دائیں, جا سا تینو چیک کر لے آئے, تو بےمان ہو کے مر سے, او تا پرے ہٹ گیا, تے جڑا دوجا ہا دوجا ہا جی مہربانی دوجا ہا او نیڑے آیا, فرمایا جا میاں جا, اساں تیرے واسطے دعا اس ویلے کر لئی جڑے ویلے تو اس چوک تے آکھ رہیا ہاویں, ہاتھ بلند ہوویں حلالیاں دے, ہاتھ بلند ہوویں میرے گاؤں تے نوکراں دے, باہر والے تسی بھی ہاتھ چالو, تسی این کھڑے ہو جی میں پرسوں ساڈی ٹیم ہری ہے نا 10 وکٹاں تو, تے میرے اینی کھڑی ہے جی میں تو صحیح کھڑے ہو, ہاتھ چوک کے نعرہ غوثیہ جی بسم اللہ, او آدھا جناب کی میں فرمایا.